ਵਾਹਿਗੁਰੂ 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 ਖੁੱਲ੍ਹ ਕੇ ਵਾਹਿਗੁਰੂ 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 ਵਾਹਿ ਉੱਚੀ ਜੁੜ ਜਾਓ ਤਾਂ ਆਨੰਦ ਆ। ਵਾਹਿਗੁਰੂ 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 ਵਾਹਿ ਵਾਹਿਗੁਰੂ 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 ਜੀਓ ਵਾਹਿਗੁਰੂ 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 ਜੁੜ ਗਈਆਂ ਤਾਰਾਂ। ਜੁੜਨਾ ਹੀ ਜ਼ਿੰਦਗੀ ਆ। ਵਾਹਿਗੁਰੂ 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 ਇਸੇ ਸ਼ਬਦ ਨੂੰ ਸੁਣੋ, ਮੂੰਹ ਤੋਂ ਕਹੋ ਅਤੇ ਕੰਨਾਂ ਤੋਂ ਸੁਣੋ। ਵਾਹਿਗੁਰੂ ਜੀ ਡੰਡੋਤ ਬੰਦਨ ਅਨਕਬਾਰ, ਨੇਤਰ ਚੁੱਕੋ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰੋ। ਦਰਸ਼ਨ ਕਰਕੇ ਹੱਥ ਜੁੜ ਕੇ ਬੋਲੋ, ਡੰਡੋਤ ਬੰਦਨ ਅਨਕਬਾਰ, ਸਰਬ ਕਲਾ ਸਮਰੱਥ
हथ डोलन ते रखो प्रभु नानक दे कर हथ नानक दे कर हथ दीन दर्द दुख भंजन घट घट नाथ घट घट नाथ अनाथ शरण तुम्हारी नानक के प्रभ साथ शरण तुम्हारी आयो नानक के प्रभ साथ अगम अगोचर सच साहेब मेरा सच गुरु ग्रंथ साहिब पिता जी सच साहेब मेरा नानक बोलै बुलाया तेरा नानक बोलै बुलाया तेरा वाहिगुरु जी का खालसा वाहिगुरु जी की फतेह। गज वज के आखो जी वाहिगुरु जी का खालसा वाहिगुरु जी की फतेह। अपना नाम जपाओ अपना नाम जपाओ अपना देहो अपना नाम देहो अपना नाम देहो तरले वांग बोलो मोहे परदेसन दूर ते आई मोहे परदेसन दूर ते आई मोहे पर अपना नाम जपावो अपना नाम जपावो अपना नाम देहो अपना नाम देहो अपना नाम देहो जैसे इतना जैसे भूखे प्रीत अनाज जैसे भूखे प्रीत चंगी तरह पकड़ लो पहले चेत लो गल नू जिस तरह एक भूखे दी अनाज नाल रोटी नाल किन्नी खिच हुंदी सिखा सिखा इन्नी भुख वाली आवाज तेरी निकलती नहीं जदों तू पहले ना अपना नाम जपाओ ते तेरी आवाज विच इन्ना तरला नहीं पकड़ रहे हो जी मैं की कह रहा इन्ना तरला नहीं आवाज तो पता लगता इनू किन्नी क भुख लगी पता फिर की कहिंदा कहिंदा जिस तरह का भी है लियाओ ये भोजन जड़ा तेरे सामने थाल विच परोसिया है कबीर साहब ने पकाया है हाजिर हो किन्ने कच्चा नहीं रहनता इस भोजन नू बेसवादला नहीं बड़ा आनंदमयी बड़े मसाले बड़े गुणा ना भरपूर पौष्टिक भोजन बनाया पख वे गुरु गज के बोलो कि क्या पौष्टिक भोजन बनाया है किसी तत् की कमी नहीं है इस जो कबीर ने यह भोजन पका के थाल च परोसया एक बार कह दें आप जी नूं थाल का मतलब गुरु ग्रंथ साहिब पिता जी थाल विच तीन वस्तु पई हो एक बार उच्ची बोलो थाल विच अज तक किनू पढ़ते रहे हो थाल दसो कोई नहीं हाथ खड़ा करो अज तक थाल किनू सुनते रहे हो
अच्छा बस पर घट ने पढ़ी जाते हैं। कल भी क्या ही क्या पढ़िए क्या गुनीए क्या वेद पुराणा सुनीए ते अगे क्वेश्चन मार्क सी पढ़े सुने क्या हुई जे तैनूं पता ही नहीं भी गुरु साहब जे थाल शब्द वरत रहे तो मैं की फोटो बनावां थाल दी कदी सोचे। खैर अज दे विषय ते तुरिया जावां आखो वाहिगुरु उच्ची बोलिया करो। इस थाल विच पकाउण वाला बड़ी मेहनत नाल भोजन पका के जिहड़ी कबीर जी की अमृत बाणी है इहदे विच परोस के चले गया। नानक पुसरियां पकाइयां पाइयां थाले में आ थाल जे हर बंदे कोलों इत्थों खादा नहीं जांदा। आखो वाहिगुरु गज के बोलो हर बंदे कोलों जे खादा हुंदा ते सारे ही रज्जे हुंदे। जिन्नी गुरु मनाया राज राज सही गुरु वाले जड़े बने उन्होंने राज राज के खादा गुरु नू मनाया। गुरु रुसिया नहीं सी गुरु दी रहत च रहे गुरु ने प्यार किया उन्होंने इहदे विचों राज राज के खादा। फिर जड़ा दूसरा प्रशादा पकाउण वाला सी उहदा नाम सी भगत रविदास। ਇਹ ਸਾਰਿਆਂ ਦਾ ਭੋਜਨ ਪਕਾਇਆ ਅਤੇ ਕਮਾਲ ਦੀ ਗੱਲ ਕਮਾਲ ਦਾ ਭੋਜਨ ਪਕਾਇਆ ਜਿਹੜਾ 500 ਸਾਲ ਵੀ ਤਾਜ਼ਾ ਸੀ। ਥੋੜ੍ਹਾ ਜਿਹਾ ਧਿਆਨ ਦਿਓ ਲੱਕ ਸਿੱਧਾ ਰੱਖੋ ਫਿਰ ਮੈਨੂੰ ਦੱਸੋ 500 ਸਾਲ ਵੀ ਪਹਿਲੋਂ ਤਾਜ਼ਾ ਸੀ ਅਤੇ ਖੁਸ਼ਬੂਆਂ ਛੱਡਦਾ ਸੀ ਅੱਜ ਵੀ ਤਾਜ਼ਾ ਹੈ ਅਤੇ ਖੁਸ਼ਬੂਆਂ ਛੱਡਦਾ ਹੈ। ਜੇ ਕੋ ਖਾਵੇ ਜੇ ਕੋ ਪੁੰਚੇ ਜੇ ਕੋ ਖਾਵੇ ਅੱਗੇ ਕੀ ਲਿਖਿਆ ਕਮਾਲ ਦੀ ਗੱਲ ਆ ਤਰ੍ਹਾਂ ਤਰ੍ਹਾਂ ਦੇ ਤੁਸੀਂ ਭੋਜਨ ਖਾਂਦੇ ਹੋ। ਅਜੇ ਉੱਥੇ ਨਹੀਂ ਗਿਆ ਧਿਆਨ ਇੱਧਰ ਧਿਆਨ ਨਾ ਸੁਣੋ ਇੱਥੇ ਆ ਮੇਰੇ ਸਾਹਮਣੇ ਉੱਥੇ ਆਖੋ ਵਾਹਿਗੁਰੂ ਤਰ੍ਹਾਂ ਤਰ੍ਹਾਂ ਦੇ ਬੱਚੀ ਉਹ ਗੁਰਸਿੱਖੋ ਤੁਸੀਂ ਭੋਜਨ ਖਾਂਦੇ ਹੋ ਜਿਹੜਾ ਡਾਕਟਰ ਮਨਾ ਕਰਦੇ ਵੀ ਆਹ ਖਾਓਗੇ ਤਾਂ ਸ਼ੂਗਰ ਹੋ ਜਾਊ ਆਹ ਖਾਓਗੇ ਤਾਂ ਬੀਪੀ ਹੋ ਜਾਊ। ਮਗਰ ਇਸ ਭੋਜਨ ਵਿੱਚ ਕਿਤੇ ਨਹੀਂ ਲਿਖਿਆ ਵੀ ਤੁਸੀਂ ਆਹ ਬਾਣੀ ਪੜੋਗੇ ਤਾਂ ਤੁਹਾਡਾ ਆਹ ਨੁਕਸਾਨ ਹੋ ਜਾਊ। ਤਿਸਕਾ ਹੋਏ ਉਧਾਰੋ ਉਧਾਰੋ ਮੈਨੇ ਭਲਾ ਹੋ ਜਿਹੜਾ ਇਹ ਭੋਜਨ ਖਾਊਗਾ ਉਹਦਾ ਉੱਚੀ ਬੋਲਿਆ ਕਰੋ ਨਾ ਮੈਨੂੰ ਹੋਰ ਬਲ ਚੜੇ ਉਹਦਾ ਭਲਾ ਹੋਊਗਾ ਜੇ ਕੋ ਖਾਵੇ ਜੇ ਕੋ ਅਤੇ ਨਾਲ ਇਹ ਵੀ ਤਕੀਦ ਕੀਤੀ ਇਹ ਭੋਜਨ ਕਿਤੇ ਕਿਸੇ ਦੇ ਕਹਿਣ 'ਤੇ ਛੱਡ ਨਾ ਦੇਈ ਇਹ ਵਸਤ ਫਿਰ ਬੋਲੋ ਛੱਡ ਨਾ ਦੇਈ। ਕਈ ਤੈਨੂੰ ਅੱਜ ਕਹਿਣਗੇ ਬਾਣੀ ਪੜ੍ਹਨ ਦੀ ਕੋਈ ਜ਼ਰੂਰਤ ਨਹੀਂ ਆਖੋ ਵਾਹਿਗੁਰੂ ਭੋਜਨ ਨਾ ਛੱਡ ਦੇਈ। ਜਿਤਰਾ ਇੱਕ ਚੰਗੀ ਮਾਂ ਆਪਣੇ ਪੁੱਤ ਨੂੰ ਸਵੇਰੇ 5 ਪਰੌਂਠੇ ਛਕਾਉਂਦੀ ਵੀ ਮੇਰਾ ਪੁੱਤ ਤਗੜਾ ਰਹੇ ਤੇਰੇ ਗੁਰੂ ਮਾਂ ਨੇ ਵੀ ਆਖਿਆ 5 ਬਾਣੀਆਂ ਸਵੇਰੇ ਸ਼ਕੀ ਖਾਵੀ ਆਖੋ ਵਾਹਿਗੁਰੂ ਰੱਜ ਰੱਜ ਕੇ 5 ਬਾਣੀਆਂ ਜਿਹਨੇ 5 ਪਰੌਂਠੇ ਖਾਧੇ ਹੋਣ ਸਾਰਾ ਦਿਨ ਵੇਖਿਆ ਜੇ ਉਹਨੂੰ ਭੁੱਖ ਨਹੀਂ ਦੁਬਾਰਾ ਲੱਗਦੀ ਆਖੋ ਵਾਹਿਗੁਰੂ ਗੱਜ ਕੇ ਬੋਲੋ ਨਾ ਕਿਤੇ 2 ਨਾ ਖਾਣ ਲੱਗ ਪਈ ਮੈਂ ਕੀ ਕਿਹਾ ਰੋਟੀ ਨਾ ਘਟਾ ਲਈ ਸੱਚੀ ਮੁੱਚੀ ਇਸ ਰੋਟੀ ਨਾਲ ਬਿਮਾਰੀ ਵੱਧਦੀ ਨਹੀਂ ਬਿਮਾਰੀ ਘੱਟਦੀ ਆ। ਆਖੋ ਵਾਹਿਗੁਰੂ ਦੁਨਿਆਵੀ ਰੋਟੀ ਤੁਸੀਂ ਜ਼ਿਆਦਾ ਖਾ ਲਓਗੇ ਤਾਂ ਸਾਰਾ ਦਿਨ ਢਿੱਡ 'ਚ ਪੀੜ ਵੀ ਹੋ ਸਕਦੀ ਬੇਅਦਬੀ ਬਦਹਜਮੀ ਵੀ ਹੋ ਸਕਦੀ ਇਹ ਜਿੰਨੀ ਖਾਈ ਜਾਏਗਾ ਬਦਹਜਮੀ ਘਟੂਗੀ ਆਨੰਦ ਵੱਜੂ ਜ਼ਿੰਦਗੀ 'ਚ। ਇਹਦੇ 'ਚ ਬੜੇ ਪੌਸ਼ਟਿਕ ਗੁਣ ਨੇ ਇਹਦੇ 'ਚ। ਤੀਸਰਾ ਰਸੋਈਆ ਮਿਲਿਆ ਭਗਤ ਰਵਿਦਾਸ ਕੌਣ ਜੀ ਉੱਚੀ ਬੋਲਿਆ ਕਰੋ ਪਹਿਲਾ ਕੌਣ ਦੂਸਰਾ ਤੀਸਰਾ ਨਾਮਦੇਵ ਮਿਲਿਆ। ਨਾਮਦੇਵ ਨੇ ਪਕਾਈ ਰੋਟੀ ਜ਼ਿੰਦਗੀ 'ਚ ਬੜੀ ਮਿਹਨਤ ਕੀਤੀ ਬੜੀ ਮਿਹਨਤ ਕੀਤੀ ਸੱਚਮੁੱਚ ਭੋਜਨ ਤਿਆਰ ਕਰਕੇ ਪਰੋਸ ਕੇ ਰੱਖ ਆਉਣ ਵਾਲੀਆਂ ਨਸਲਾਂ ਖਾਣ ਪਤਾ ਲੱਗ ਰਿਹਾ ਜੀ ਆਉਣ ਵਾਲੀਆਂ ਨਸਲਾਂ ਖਾਣ
ਅਤੇ ਭੋਜਨ ਵੀ ਕਮਾਲ ਦੀ ਗੱਲ, ਅੱਗੇ ਵੀ ਇਸ਼ਾਰਾ ਕੀਤਾ, 500 ਸਾਲ ਪਹਿਲੋਂ ਵੀ ਤਾਜ਼ਾ ਸੀ ਅਤੇ ਅੱਜ ਵੀ ਮੈਂ ਪੜ੍ਹਦਾ ਸਾਹਿਬ ਮੇਰਾ, ਫਿਰ ਬੋਲੋ ਨੀਤ। ਅੱਜ ਵੀ ਜਿਹੜੀ ਨਸਲ ਕਰਦੀ, ਅੱਜ ਵੀ ਜਿਹੜੀ ਨਸਲ ਭੋਜਨ ਖਾਂਦੀ, ਮੇਰੇ ਬਜ਼ੁਰਗ ਖਾਂਦੇ ਸੀ ਇਹਦੇ ਵਿੱਚੋਂ, 125,000 ਨਾਲ ਲੜੇ, ਇੰਨੀ ਪਾਵਰ ਇਸ ਭੋਜਨ 'ਚ। ਸੋਚੀ ਨਹੀਂ ਪੈਣਾ, ਅਜੇ ਸੁਣੀ ਚੱਲੋ, ਫਿਰ ਤੁਹਾਡਾ ਜੀ ਕਰੂ ਅਤੇ ਉਸ ਗੱਲ 'ਤੇ ਸਹਿਮਤ ਹੋਇਓ ਨਾ ਹੋਇਓ, ਅੰਦਰਲੀ ਕਹਾਣੀ ਦਾ ਮੈਨੂੰ ਪਤਾ ਚੱਲ ਰਹੀ ਕੋਈ। ਆਖੋ ਵਾਹਿਗੁਰੂ, ਗੱਜ ਕੇ ਬੋਲੋ। ਮੇਰੇ ਵੱਡੇ ਵਡੇਰੇ ਖਾਂਦੇ ਸੀ ਅਤੇ 125,000 ਨਾਲ ਲੜੇ, ਇੰਨੀ ਭੋਜਨ ਵਿੱਚ ਤਸੀਰ ਸੀ। ਕਿਸੇ ਨੇ ਕਿਹਾ ਤੇਰੇ ਕੇਸ ਕੱਟਣੇ, ਉਹਨੇ ਕਿਹਾ ਖੋਪਰੀ ਲਾ, ਕੇਸ ਕੀ ਕੱਟਣੇ, ਖੋਪਰੀ ਲਾ। ਇਹ ਭੋਜਨ ਦੀ ਤਸੀਰ ਸੀ। ਆਖੋ ਵਾਹਿਗੁਰੂ, ਇਹ ਭੋਜਨ ਦਾ ਆਤਮਕ ਬਲ ਸੀ, ਇਸ ਭੋਜਨ ਵਿੱਚ ਆਤਮਕ ਬਲ ਸੀ। ਚਲੋ ਥੋੜ੍ਹਾ ਜਿਹਾ ਖਾਓ ਹੋਰ। ਵਾਹਿਗੁਰੂ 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 ਵਾਹਿਗੁਰੂ। ਜੁੜ ਕੇ ਧੁਰ ਤੱਕ ਚੱਲ ਜਾਏ ਜਿੱਥੇ ਜਾਣਾ ਚਾਹੀਦਾ ਭੋਜਨ। ਜਿਉਂਦੇ ਰਹੋ, ਜਿਹੜੇ ਲਾਈਨ 'ਚ ਉਹ ਵੀ ਜਪੋ ਜਪੋ ਜਪੋ, ਉਹ ਘੜੀਆਂ ਸਫਲ ਹੋਣਗੀਆਂ। ਸੁਰਤ ਖਾਣ ਲੱਗ ਪਈ ਭੋਜਨ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਸਾਰਿਆਂ ਨੂੰ ਜਿਹੜੇ ਭੋਜਨ ਦਾ ਆਸਰਾ ਹੈ, ਜਿਸ ਕਾ ਸਬਸ ਆਧਾਰ ਹੋ। ਜਦੋਂ ਵਿਚਾਰ ਬੰਦ ਕਰੋਗੇ, ਅੰਮ੍ਰਿਤ ਵਗਣਾ ਸ਼ੁਰੂ ਹੋ ਜਾਓ। ਵਿਚਾਰ ਬੰਦ ਕਰੋ ਅੰਦਰੋਂ, ਕੇਵਲ ਸ਼ਬਦ 'ਤੇ ਕੇਂਦਰਿਤ ਰਹੋ। ਵਾਹਿਗੁਰੂ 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 ਵਾਹਿਗੁਰੂ। ਵਾਹੇ ਨੂੰ ਵੀ ਸੁਣੋ, ਗੁਰੂ ਨੂੰ ਵੀ ਸੁਣੋ। ਵਾਹਿਗੁਰੂ
ਕੋਸ਼ਿਸ਼ ਕਰੋ ਤੁਹਾਡੇ ਕਰਕੇ ਕੋਈ ਜੁੜੇ, ਇਤਨਾ ਦੀ ਆਵਾਜ਼ ਕੱਢੋ, ਨਾਲ ਦੇ ਵੀ ਜੁੜ ਜਾਏ। ਪੂਰੀ ਹੋਈ ਕਰਾਮਾਤ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੀਸਰਾ ਭੋਜਨ ਪਕਾਇਆ ਕਿੰਨੇ? ਭਗਤ ਨਾਮਦੇਵ ਜੀ ਨੇ। ਭਗਤ ਮੇਰਾ ਬਾਪੂ ਫਿਰ ਲੱਭਣ ਤੁਰ ਪਿਆ, ਲੱਭਣ ਤੁਰ ਪਿਆ ਵੀ ਰੋਟੀ ਪੱਕੀ ਕਿੰਨਾ ਦੀ ਆ, ਰੋਟੀ ਕੱਚੀ ਤਾਂ ਨਹੀਂ ਰਹਿ ਗਈ। ਬੇਅੰਤ ਭਗਤ ਵੀ ਆਏ ਜਿਨ੍ਹਾਂ ਨੇ ਆਖਿਆ ਸਾਡੀ ਵੀ ਬਾਣੀ ਦਰਜ ਕਰ ਦਿਓ। ਕਿਹਾ ਜੀ ਸਾਡੀ ਵੀ? ਉਹਨਾਂ ਕਿਹਾ ਭਾਈ ਕੱਚੀ ਰੋਟੀ ਖਾ ਕੇ ਲੋਕ ਬਿਮਾਰ ਹੋ ਜਾਣਗੇ, ਕੱਚੀ ਰੋਟੀ ਖਾ ਕੇ ਲੋਕ ਬਿਮਾਰ ਹੋ ਜਾਣਗੇ। ਇਸ ਥਾਲ ਵਿੱਚ ਉਹ ਭੋਜਨ ਪਰੋਸਿਆ ਜਾਓ ਜੋ ਪੱਕਿਆ ਹੈ, ਜੋ ਫਿਰ ਪੱਕਾ ਭੋਜਨ ਲੱਭਾ। ਤਿੰਨਾਂ ਕੋਲੋਂ ਤਾਂ ਇਕੱਠਾ ਕਰ ਲਿਆ, ਬਾਬਾ ਕਬੀਰ ਜੀ ਕੋਲੋਂ, ਪਾਪਾ ਰਵਿਦਾਸ ਜੀ ਕੋਲੋਂ ਅਤੇ ਭਗਤ। ਕਮਾਲ ਦੀ ਕਹਾਣੀ, ਇੰਨੇ ਇੰਨੇ ਭੋਜਨ ਸਵਾਦਿਸ਼ਟ। ਨਹੀਂ ਛੋਡੂ ਰੇ ਬਾਬਾ ਰਾਮ ਨਾਮ, ਕਰੋ ਹਜ਼ਰਾ ਤੁਸੀਂ ਵੀ, ਨਹੀਂ ਕਿੰਨਾ ਸਵਾਦਿਸ਼ਟ ਭੋਜਨ ਹੈ। ਨਹੀਂ ਛੋਡੂ ਰੇ ਬਾਬਾ, ਇੱਕ ਵਾਰ ਕਿਤੇ ਚਿਮਚਾ ਮੂੰਹ ਨੂੰ ਲਾ ਕੇ ਵੇਖ ਲਿਆ, ਵਾਹਿਗੁਰੂ ਵਾਹਿਗੁਰੂ ਵਾਹਿ। ਖਾਓ ਖਾਓ, ਜਿੰਨਾ ਚਿਮਚਾ ਲਾਇਆ। ਇਹ ਭਗਤ ਪ੍ਰਹਲਾਦ ਕਹਿ ਰਿਹਾ ਜੇ, ਨਹੀਂ ਛੋਡੂ ਰੇ। ਗੁਰੂ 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 ਸੁਰਤ ਜੋੜੋ, ਸੁਰਤ ਆਖੋ ਸਤਨਾਮ ਸ੍ਰੀ ਵਾਹਿਗੁਰੂ। 5 ਸਾਲ ਦਾ ਬੱਚਾ, 5 ਸਾਲ ਦਾ, ਕਿੰਨੇ ਦਾ ਜੀ? ਉੱਚੀ ਬੋਲੋ, ਕੌਣ? ਪ੍ਰਹਲਾਦ ਧਰੂ। ਅਤੇ ਆਖਿਆ ਹੋਰ ਭੋਜਨ ਖਾ ਲਾ, ਤੇਰੇ ਪਿਓ ਨੇ ਵੀ ਪਕਾਇਆ ਹੈ, ਤੇਰੇ ਪਿਓ ਨੇ ਵੀ ਪਕਾਇਆ। ਉਹ ਵੀ ਕਹਿੰਦਾ ਜਲ ਹੈ ਹਰਨਾਖਸ, ਥਲ ਹੈ ਹਰਨਾਖਸ। ਕਹਿੰਦੇ ਕਿਹਾ ਤਾਂ ਇਤਿਹਾਸ ਹੈ ਕਿ ਨਹੀਂ, ਬੋਲੋ ਨਾ, ਪਤਾ ਜੇ ਕਿ ਨਹੀਂ ਇਤਿਹਾਸ ਦਾ, ਵੀ ਮੈਂ ਵੀ ਭੋਜਨ ਪਕਾਇਆ ਮੇਰੇ ਪੁੱਤਰ, ਤੂੰ ਬਾਹਰ ਦਾ ਭੋਜਨ ਕਿਉਂ ਖਾਨਾ, ਘਰੋਂ ਖਾ। ਕਹਿਣ ਲੱਗਾ ਨਾ, ਇਹ ਤੇਰੇ ਭੋਜਨ ਦੇ ਵਿੱਚੋਂ ਸਮੈਲ ਆਉਂਦੀ, ਸਮੈਲ ਆਉਂਦੀ। ਵੇਖਿਆ ਜੇ ਕਈ ਭੋਜਨ ਬਾਸੇ ਹੋਣ ਅਤੇ ਉਹਦੇ ਵਿੱਚੋਂ ਉੱਚੀ ਬੋਲੋ ਜੀ, ਗੁਰੂ ਕੇ ਸਿੱਖੋ ਆਪਾਂ ਅੱਗੇ ਤੁਰੀਏ, ਕੀ ਆਉਂਦੀ? ਹਰਨਾਕਸ਼ ਨੂੰ ਉਹਦੇ ਪੁੱਤ ਨੇ ਕਹਿਤਾ ਤੇਰੇ ਵਾਲੇ ਭੋਜਨ ਦੇ ਵਿੱਚੋਂ ਗੰਦੀ, ਮੈਂ ਦੀ ਮੈਂ ਦੀ, ਤੂੰ ਕਿੱਥੇ ਜਲ ਵਿੱਚ ਹੈ, ਕਿੱਥੇ ਥਲ ਵਿੱਚ ਹੈ? ਤੂੰ ਕਿਤਨਾ ਕਹਿ ਸਕਦਾ ਹੈ ਵੀ ਹਰਨਾਕਸ਼ ਅਤੇ ਹੋਸੀ ਵੀ ਹਰਨਾਕਸ਼, ਤੂੰ ਨਹੀਂ ਕਹਿ ਸਕਦਾ।
ਉਹ ਭੋਜਨ ਖਾਊਂਗਾ ਜਿਹੜਾ ਕਹਿੰਦਾ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੁਸੀ ਵੀ ਸੱਚ। ਭੋਜਨ ਛਕੂੰਗਾ ਤਾਜ਼ਾ, ਮੈਂ ਨਹੀਂ ਖਾਣਾ। ਕਮਾਲ ਦੀ ਗੱਲ ਆ, ਤੁਸੀਂ ਬਾਣੀ ਪੜ੍ਹਨ ਵਾਲੇ ਗੁਰਸਿੱਖ ਪਿਆਰੀਆਂ ਰੂਹਾਂ ਬੈਠੇ ਹੋ, ਮੇਰੋ ਔਰ ਪੜ੍ਹਨ ਸਿਓ ਨਹੀਂ ਕੰਮ, ਮੈਂ ਹੋਰ ਕੋਈ ਭੋਜਨ ਖਾਣਾ ਹੀ ਨਹੀਂ। ਮੌਕੋ ਕਾਲ ਜਾਰ, ਭਾਵੇਂ ਮਾਰ ਡਾਰ, ਭਾਵੇਂ ਮੈਨੂੰ ਮਾਰ ਦੇ, ਮੈਂ ਇਸ ਭੋਜਨ ਜਿਹੜਾ ਆਹ ਭੋਜਨ ਪਰੋਸਿਆ ਪਿਆ ਇਹਦੇ ਤੋਂ ਬਿਨਾਂ ਮੈਂ ਭੋਜਨ ਹੋਰ ਖਾਣਾ ਹੀ ਨਹੀਂ। ਸਿੱਖਾ ਆਪਣੇ ਅੰਦਰ ਝਾਤੀ ਮਾਰ, ਹਾਂ ਆਖੋ ਵਾਹਿਗੁਰੂ, ਗੱਜ ਕੇ ਬੋਲੋ ਆਪਣੇ ਅੰਦਰ ਝਾਤੀ ਮਾਰ। ਹੁਣ ਤੂੰ ਕੀ ਕੁਝ ਖਾਂਦਾ ਫੇਸਬੁੱਕਾਂ ਤੋਂ, ਤੇਰੀ ਜਿੰਨੀ ਐਨਰਜੀ ਸੀ ਨਾ ਕਿਰਤ ਤੋਂ ਇਲਾਵਾ, ਕਿਰਤ ਤੋਂ ਇਲਾਵਾ ਕਿੱਥੋਂ? ਕਾਤੇ ਲੱਗਣੀ ਚਾਹੀਦੀ ਸੀ ਗੁਰਬਾਣੀ 'ਤੇ, ਕਾਤੀ ਜੀ ਗੁਰਬਾਣੀ ਦੀ ਖੋਜ 'ਤੇ, ਗੁਰਬਾਣੀ ਪੜ੍ਹਨ ਵਿੱਚ, ਗੁਰਬਾਣੀ ਸਮਝਣ ਵਿੱਚ, ਆਖੋ ਵਾਹਿਗੁਰੂ। ਮਗਰ ਤੂੰ ਭੋਜਨ ਇਹ ਖਾਣ ਦੀ ਜਗ੍ਹਾ 'ਤੇ ਪਤਾ ਨਹੀਂ ਤੂੰ ਕੀ ਗੰਦ ਪਰੋਸਿਆ ਖਾਂਦਾ ਹੈ, ਖਾਂਦਾ ਹੈ ਕਿ ਨਹੀਂ? ਬੋਲੋ ਭੈਣੋ ਬੱਚਿਓ, ਬੋਲੋ। ਗੰਦੇ ਦਿਮਾਗ ਦੇ ਵਿੱਚੋਂ ਨਿਕਲੀਆਂ ਹੋਈਆਂ ਗੱਲਾਂ ਜਿਹੜੀਆਂ ਨੇ ਉਹ ਗੰਦਾ ਭੋਜਨ ਆ। ਪਵਿੱਤਰ ਦਿਮਾਗ ਵਿੱਚੋਂ ਨਿਕਲੀ ਹੋਈ ਜਿਹੜੀ ਅੰਮ੍ਰਿਤ ਬਾਣੀ ਹੈ ਉਹ ਪਵਿੱਤਰ ਭੋਜਨ ਆ। ਉਹ ਆ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ, ਆਖੋ ਵਾਹਿਗੁਰੂ। ਉੱਚੀ ਬੋਲਿਆ ਕਰੋ, ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਅਤੇ ਸੱਚੀ ਮੁੱਚੀ ਤਾਜ਼ਾ ਭੋਜਨ। ਫਿਰ ਗਰੀਬ ਨਿਵਾਜ ਨੇ ਥਾਲ ਵਿੱਚ ਪਰੋਸ ਕੇ ਰੱਖ ਦਿੱਤਾ। ਹਉ ਪਾਲਣ ਚੜ੍ਹਿਆ ਸੰਸਾਰਾ, ਨਹੀਂ ਪਤਾ ਲੱਗਾ ਹਉ ਪਾਲਣ। ਬਾਬਾ ਨਾਨਕ ਕਹਿੰਦਾ ਮੈਂ ਲੱਭਣ ਤੁਰਿਆ ਵਾਂ ਵੀ ਕਿੰਨਾ ਕਿੰਨਾ ਦੀ ਰੋਟੀ ਪੱਕੀ ਹੈ। ਕੱਚੀ ਵਾਲਿਆਂ ਦੇ ਲੱਭਣ ਦੀ ਜ਼ਰੂਰਤ ਹੀ ਕੋਈ ਨਹੀਂ, ਥਾਂ ਥਾਂ 'ਤੇ ਅੱਡੇ ਲੱਗੇ ਆ, ਨਹੀਂ ਪਤਾ ਲੱਗਾ। ਕੱਚੀ ਵਾਲਿਆਂ ਦਾ ਭੋਜਨ ਲੱਭਣ ਦੀ, ਮਾਂ ਦੇ ਹੱਥ ਦੀ ਰੋਟੀ, ਅਤੇ ਉਹ ਮੈਕਡੋਲਨ ਵਾਲਿਆਂ ਦੇ ਵਿੱਚੋਂ ਖਾਧੀ। ਅੱਜ ਕੈਂਸਰ ਕਿੱਥੇ ਆ? ਅੱਜ ਕੈਂਸਰ ਕਿੱਥੋਂ ਫੈਲਿਆ? ਉਸ ਭੋਜਨ ਤੋਂ ਜਿਹੜਾ ਤੁਹਾਡੀ ਮਾਂ ਦੇ ਹੱਥ ਦਾ ਨਹੀਂ ਸੀ ਬਣਿਆ, ਜਿਹੜਾ ਤੁਹਾਡੀ, ਬੋਲੋ ਜੀ, ਜਿਹੜਾ ਸਾਡੀ, ਉਹ ਭੋਜਨ ਖਾਣਾ ਸ਼ੁਰੂ ਕਰ ਦਿੱਤਾ ਲੋਕਾਂ ਨੇ, ਪੀਜ਼ੇ ਖਾਣੇ ਸ਼ੁਰੂ ਕਰਤੇ, ਉਹ ਮੇਰੀ ਮਾਂ ਨੇ ਨਹੀਂ ਬਣਾਏ। ਖੈਰ ਅੱਜ ਨਹੀਂ, ਫਿਰ ਸਹੀ, ਆਖੋ ਵਾਹਿਗੁਰੂ। ਫਿਰ ਮੇਰਾ ਸਤਿਗੁਰੂ ਚੜ੍ਹਿਆ, ਹਉ ਪਾਲਣ ਚੜ੍ਹਿਆ ਵੀ ਕਿਹਦੀ ਰੋਟੀ ਪੱਕੀ ਹੈ। ਫਿਰ ਭਗਤ ਬੇਣੀ ਜੀ ਕੋਲ ਚਲੇ ਗਏ। ਭਗਤ ਉੱਚੀ ਚੱਲੋ, ਭਗਤ ਬੇਣੀ ਜੀ ਕੋਲ ਚਲੇ ਗਿਆ ਮੇਰਾ ਬਾਬਾ। ਤੇਰੇ ਕੋਲ ਵੀ ਕੁਝ ਰੋਟੀਆਂ ਪੱਕੀਆਂ ਪਈਆਂ ਨੇ? ਉਹਨਾਂ ਜੀ ਹੈ ਤਾਂ ਸਹੀ, ਥੋੜ੍ਹੀ ਆ। ਕਿਹਾ ਥੋੜ੍ਹੀ ਲਿਆ, ਪੱਕੀ ਤਾਂ ਬੜੀ ਆ, ਪੱਕੀ ਤਾਂ ਮੁੱਕਦੀ ਨਹੀਂ, ਆਖੋ ਵਾਹਿਗੁਰੂ। ਪੱਕੀ ਤਾਂ ਖਾਵੇਂ ਖਰਚੇ ਚੋਟ ਨਾ ਆਵੇ, ਇਹ ਤਾਂ ਮੁੱਕਦੀ ਨਹੀਂ। ਕੋਈ ਗੱਲ ਨਹੀਂ, ਤੂੰ ਜਿੰਨੀ ਹੈਗੀ ਤੇਰੇ ਕੋਲ ਉਨੀ ਦੇ, ਇਹ ਸਾਰਾ ਸੰਸਾਰ ਖਾਈ ਜੂਗਾ, ਖਾਈ ਜੂਗਾ। ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦਾ ਭੋਜਨ, ਮਗਰ ਇਹ ਮੁੱਕੂ ਨਹੀਂ। ਸ਼ਬਦ ਅਖੁੱਟ ਸ਼ਬਦ, ਫਿਰ ਬੋਲੋ। ਬਾਬਾ ਨਾਨਕਾ ਖਾਏ ਖਰਚ ਧਨ ਮਾਲ, ਉਹਦੀ ਪੱਕੀ ਰੋਟੀ ਲੈਣ ਦੀ। ਫਿਰ ਮੇਰੀ ਸਰਕਾਰ ਭਗਤ ਧੰਨੇ ਕੋਲ ਚਲੇ ਗਈ, ਆਖੋ ਵਾਹਿਗੁਰੂ। ਜ਼ਿਮੀਂਦਾਰਾ, ਤੂੰ ਜ਼ਿਮੀਂਦਾਰਾ ਤਾਂ ਕੀਤਾ, ਅਨਾਜ ਤਾਂ ਪੈਦਾ ਕੀਤਾ, ਰੋਟੀ ਵੀ ਪਕਾਈ ਹੋ ਕਿ ਨਹੀਂ? ਨਹੀਂ ਪਤਾ ਲੱਗਾ। ਅਨਾਜ 'ਤੇ ਤੂੰ, ਉੱਚੀ ਬੋਲਿਆ ਕਰੋ, ਅਨਾਜ 'ਤੇ ਤੂੰ, ਰੋਟੀ ਵੀ ਉਹਨੇ ਕਿਹਾ ਜੀ ਪਕਾਈ ਆ। ਇਹ ਬਿੱਧ ਸੁਣ ਕੇ ਜੱਟ ਰੋ, ਬੋਲੋ ਹਾਂ ਜ਼ਰਾ। ਜਦੋਂ ਰਵਿਦਾਸ ਨੂੰ ਵੇਖਿਆ, ਗੋਬਿੰਦ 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 ਸੰਗ, ਨਾਮ ਦਿਓ ਮਨ ਲੀਣਾ, ਨਾਮ ਦਿਓ ਮਨ ਲੀਣਾ। ਜਦੋਂ ਇਹ ਵੇਖਿਆ ਵੀ ਗੋਬਿੰਦ ਗੋਬਿੰਦ ਕਰਦਿਆਂ ਨਾਮਦੇਵ ਦਾ ਮਨ ਜੁੜ ਗਿਆ, ਕਬੀਰ ਦਾ ਜੁੜ ਗਿਆ, ਰਵਿਦਾਸ ਦਾ ਜੁੜ ਗਿਆ, ਸੈਨ ਦਾ ਜੁੜ ਗਿਆ, ਅਤੇ ਫਿਰ ਇਹ ਬਿੱਧ ਸੁਣ ਕੇ ਜੱਟ ਰੋ ਕੀ ਕਰਨ ਲੱਗਾ? ਸਾਰੇ ਖੁੱਲ੍ਹ ਕੇ ਬੋਲੋ, ਉੱਠ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੁਸੀਂ ਪਕਾ ਲਓ, ਵਾਹਿਗੁਰੂ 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 ਵਾਹਿਗੁਰੂ।
ਇਹ ਪੱਕੀ ਪਕਾਈ ਰੋਟੀ ਆ ਤੇ ਕਮਾਲ ਦੀ ਗੱਲ ਹੈ, ਇਹ ਕਦੀ ਬਹੀ ਨਹੀਂ ਹੋਣੀ। ਸੱਚ ਪੁਰਾਣਾ ਨਾਂ ਸੀ ਇਹ। ਜਿਉਂਦੇ ਰਹੋ ਜਿਉਂਦੇ ਰਹੋ, ਤਾਜ਼ਾ ਭੋਜਨ ਹੈ, ਛਕੋ। ਮਨ ਤਨ ਭਏ ਰੋਗਾ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇੰਨਾ ਪਿਆਰ ਨਾਲ ਭੋਜਨ ਛਕਿਆ ਭਗਤ ਧੰਨੇ ਨੇ, ਇਹ ਵਿਧ ਸੁਣ ਕੇ ਜੱਟ ਰੋ ਕੀ ਕਰਨ ਲੱਗ ਪਿਆ ਜੀ? ਉੱਠ ਮਿਲੇ, ਐਨਰਜੀ ਸਾਹਮਣੇ ਆਣ ਕੇ ਖਲੋ ਗਈ। ਐਨਰਜੀ ਪਾਵਰ ਜਿਹੜੀ ਮੇਨ ਪਾਵਰ ਸੀ ਉਹ ਸਾਹਮਣੇ ਆਣ ਕੇ ਖਲੋ ਗਈ। ਮਿਲੇ ਮਿਲੇ ਪ੍ਰਤੱਖ ਗੁਸਈਆਂ, ਪ੍ਰਤੱਖ ਸਾਹਮਣੇ ਖਲੋ ਗਿਆ ਆਣ ਕੇ। ਧੰਨਾ ਵੱਡਿਆਂ ਭਾਗਾਂ ਵਾਲਾ ਸੀ, ਮਗਰ ਉਹਨੇ ਭੋਜਨ ਬਾਹਰੋਂ ਨਹੀਂ ਸੀ ਖਾਧਾ। ਸਿੱਖਾ ਦੇਖ ਤੈਨੂੰ ਕਿਹੜੇ ਥਾਲ 'ਤੇ ਬਾਲ ਕੇ ਗਿਆ। ਸਭ ਸਿੱਖਣ ਕੋ, ਉੱਚੀ ਬੋਲੋ, ਸਭ ਸਿੱਖਣ ਕੋ। ਇਹਦੇ ਵਿੱਚ ਮੈਂ ਪਰੋਸ ਕੇ ਚੱਲ ਗਿਆ ਜੀ, ਪਰੋਸ ਕੇ। ਮੇਰੀ ਉਹ ਧੀ ਉਹ ਸੁਣ ਰਹੀਆਂ ਜੇ, ਘੱਟ ਤੋਂ ਘੱਟ 7% ਦੇ 'ਤੇ ਛਕਿਆ ਕਰੋ ਨਾ। 7% ਛਕਿਆ ਕਰੋ, 5 ਸਵੇਰੇ ਅਤੇ ਸਾਰਾ ਦਿਨ ਚਿਮਚਾ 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 ਲਾਉਂਦੇ ਰਿਹਾ ਕਰੋ। ਵਾਹਿਗੁਰੂ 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 ਤੋਂ ਆ ਕੇ ਤੁਹਾਨੂੰ ਦੁਨਿਆਵੀ ਐਨਰਜੀ ਦੀ ਜ਼ਰੂਰਤ ਨਾ ਪਏ, ਕਿਸੇ ਦੇ ਫੇਸਬੁੱਕਾਂ 'ਤੇ ਪੇਜ ਨਾ ਵੇਖਣੇ ਪੈਣ। ਐਸੇ ਰੱਜੋਗੇ, ਐਸੇ ਰੱਜੋਗੇ, ਐਸੇ ਰੱਜੋਗੇ ਮੇਰੋ ਔਰ ਪੜ੍ਹਨ ਸਿਓ, ਇੰਨੇ ਤ੍ਰਿਪਤ ਹੋ ਜਾਓਗੇ। ਥਾਲੇ ਵਿੱਚ ਤੈ ਵਸਤੂ ਪਈ ਹੋ, ਹਰ ਭੋਜਨ ਅੰਮ੍ਰਿਤ ਸਾਰ, ਜਿੱਤ ਖਾਧੇ ਮਨ ਤ੍ਰਿਪਤੀਏ। ਬੋਲੋ ਹਜ਼ਰਾ, ਉੱਚੀ ਬੋਲੋ, ਜਿੱਤ ਖਾਧੇ। ਇਹਦੇ ਨਾਲ ਧਨ ਰੱਜਦਾ ਹੈ, ਇਹਦੇ ਨਾਲ ਧਨ ਰੱਜਦਾ ਹੈ। ਆਹ ਜਿਹੜਾ ਤੁਸੀਂ ਪਰੌਂਠੇ ਖਾਂਦੇ ਹੋ ਮਾਂ ਦੇ ਜਾਂ ਬਾਹਰੋਂ ਖਾਂਦੇ ਹੋ ਜੋ ਵੀ, ਇਹਦੇ ਨਾਲ ਧਨ ਰੱਜਦਾ ਹੈ। ਧਨ ਕਹਿੰਦਾ ਮੈਂ ਰੱਜ ਗਿਆ, ਮਗਰ ਜੇ ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਦੇ ਥਾਲ ਵਿੱਚ ਭੋਜਨ ਪਰੋਸਿਆ ਪਿਆ ਹੈ, ਜਿੱਤ ਖਾਧੇ ਮਨ ਤ੍ਰਿਪਤੀਏ। ਬੋਲੋ ਹਾਂ ਜਰਾ, ਸਾਰੇ ਬੋਲੋਗੇ ਫਿਰ ਹੋਰ ਆਨੰਦ ਆਓ। ਜਿੱਤ ਖਾਧੇ, ਅਤੇ ਕਮਾਲ ਦੀ ਗੱਲ ਅੱਗੇ ਬੜਾ ਕੁਝ ਦਿੱਤਾ ਭੋਜਨ ਦੇ ਵਿੱਚੋਂ। ਪਾਈਏ ਮੋਖ ਦੁਆਰ, ਪਾਈਏ। ਆਖਿਆ ਜੀ ਭੋਜਨ ਮਿਲਦਾ ਕਿੱਥੋਂ, ਦੱਸੋ ਨਾ। ਅੱਜ ਜਿੰਨੀਆਂ ਮੇਰੀਆਂ ਧੀਆਂ ਬੈਠੀਆਂ ਨਾ, ਅੱਜ ਪਿਆਸੀਆਂ ਬਣ ਕੇ, ਤੇਰੇ ਵੀਰ ਬੈਠੇ, ਤੇਰੇ ਪੁੱਤਰ ਬੈਠੇ, ਗਰੀਬ ਨਵਾਜ਼ ਪਾਤਸ਼ਾਹ, ਇਹਨਾਂ ਨੂੰ ਪੁੱਛੋ ਇਹ ਭੋਜਨ ਮਿਲਦਾ ਕਿੱਥੋਂ। ਇਹ ਭੋਜਨ ਅਲੱਭ ਹੈ ਸੰਤੋ, ਇਹ ਭੋਜਨ, ਫਿਰ ਬੋਲੋ, ਕਿੱਧਰ ਚਲੇ ਗਏ? ਹੁਣ ਕਹਿਣ ਦੀ ਵੇਲਾ ਸੀ, ਸਿਮਰਨ ਦਾ ਵੇਲਾ ਸੀ, ਤੇ ਇੱਧਰ ਉੱਧਰ ਨਾ, ਅੰਦਰੋਂ ਬੋਲੋ। ਇਹ ਭੋਜਨ ਅਲੱਭ ਹੈ ਸੰਤੋ, ਇਹ ਭੋਜਨ, ਇਹ ਜਿਹੜਾ ਇੱਥੇ ਭੋਜਨ ਪਿਆ ਵਾ ਬਾਜ਼ਾਰ 'ਚ ਨਹੀਂ, ਜੇ ਬਾਜ਼ਾਰ 'ਚ ਨਹੀਂ ਹੈਗਾ। ਆਖਿਆ ਜੀ ਕਿੱਥੋਂ ਲੱਭਦਾ? ਇਹ ਭੋਜਨ ਅਲੱਭ ਹੈ ਸੰਤੋ, ਲੱਭੇ ਗੁਰ ਵਿਚਾਰ। ਲੱਭੇ ਕਿਹਦੇ ਵਿੱਚੋਂ ਲੱਭਦਾ ਹੈ? ਗੁਰੂ ਦੇ ਸ਼ਬਦ ਦੀ ਵਿਚਾਰ ਵਿੱਚੋਂ ਲੱਭਦਾ, ਗੁਰੂ ਦੇ ਸ਼ਬਦੀ ਵਿਚਾਰ ਵਿੱਚੋਂ। ਸਾਹਿਬ ਨੇ ਭਗਤ ਧੰਨਾ ਜੀ ਦਾ ਵੀ ਲਿਆ ਕੇ ਭੋਜਨ ਆਟਾ ਵਿੱਚ ਹੀ ਪਾ ਲਿਆ। ਆਖੋ ਵਾਹਿਗੁਰੂ।
किसी ने पैदा की बनारस विच, किसी ने की महाराष्ट्र विच, वो कणक पैदा अख वैगुरु वो भोजन पैदा, किसी ने धने ने राजस्थान विच की, किसी ने किते की, मेरे साहब ने सारे का भोजन पका के आ थाल विच पाता। पकड़ रहे हो जी, गुरु के सिख किथे पाता, इस थाल विच परोस के रखता गरीब नवाज ने, पाइया थाले माहे जिन्नी गुरु मनाया, गुरु वाले बने, रैत विच रहे, गुरु का मनाना की है, रैत विच रहना। बोलो जी, फिर बोलो, जेड़े सिख ने कृपान ला के टंगती गुरु मनिया है कि रुसया, मूँह पर इनू कर लिया, नैमलेश को दर्शन दे हैं, जेड़े सिख ने रोमां की बेदबी कर ली गुरु परे नूं मूँह कर लिया, तरे केस पहुल बिन, तरे केस पहुल बिन पेखी, मूढ़ा सिख सानू सारे नूं बाणी आउंदी मगर तुसी बोलदे नहीं, साड़ी आदत हो चुकी है, मूर्छत ना हो जीउंदे हो, अंदरों जागो जागो, बाणी नूं चाह नाल पढ़िया करो, तरे केस पहुल बिन, बोलो तरे केस, केस रखे ने मगर गुरु दी पहुल नहीं ली, भेखी मूढ़ा सिख पापी त्यागे भिख, मेरा दर्शन ना है दिस मेरा, मैं नहीं उहदे मत्थे लगदा, मेरा दर्शन नहीं उहनू हो सकदा। साहब गरीब नवाज पातशाह कहिंदे सारिआं दा भोजन इकट्ठा करके एक थाल विच परोस के रख दिता ते कह दिता नानक पकाउण दी जरूरत नहीं, पकाउण दी निशंग खाओ खाओ, ये पका के रखिया मैं, नानक पुसरियां पकाइया पाइया थाले माहे, खाणगे कौन जड़े रहत वाले, दूसरे आखणगे बेसवादा हो गया, दूसरे कहणगे अज स्वाद नहीं आया, जिन्हां दे अंदर गरीब नवाज ने मेहर की, जिन्हां दे अंदर रहत मर्यादा पक्की सी ना सची मुची, अखो वैगुरु गज के बोलो, उन्हां नूं जपजी साहब पढ़न का बड़ा आनंद आया, जिन्हां दी बोलिया करो ताडे मूँह वाल वेना गुरु के सिख हो त्यार बर त्यार बोलो, जिन्हां दी उन्हां नूं जपजी साहब पढ़न का बहुत आनंद आया, क्योंकि जो सुनिया सुनिया मनिया ते मन कीता उन्हां दी ते कहानी छड्ड, जिन्हां गुरु की गल नूं सुनिया ते मन्या ते मन विच उहदे लई प्यार पैदा किया, निधि आसन किया, फिर उन्होंने तोड़ तोड़ के बुरकियां इहदे विचों खाधियां, उन्होंने चख चख के चिमचे भर भर के इहदे विचों भोजन खाधे, मगर जदों किते पढ़दा गया अखो वाहिगुरु, जदों पढ़दा गया असंख जप असंख पाओ असंख पूजा असंख तवताओ असंख ग्रंथ मुख वेद पाठ असंख योग मन, इतना जांदा रहा भी इहदी आत्मा हुण निहाल हो रही, जिन्ह ने रहत मर्यादा रखी, जिन्हें रहत मर्यादा तोड़ती वो पढ़ते हैं तो कहते स्वाद तो आता कोई नहीं, आ जिन्हिया टिप्पणियां करने वाले ने आखो वाहेगुरु, जिन्हें मेरे सतगुरु के अमृतमई भोजन से टिप्पणियां करने वाले इन्हों पुछो अमृत वेले उठते हो वो तुहानू स्वाद की आवे, मैं क्या कह रहा भैनों बच्चियों सुन रहे हो, तुहानू इस भोजन का स्वाद की आवे, पहली गल तो तुम अमृत वेले उठे ही नहीं, आखो वाहेगुरु तुम एक दिन सवेरे इनान नहीं करते तो तुहाडी सिंघणी जां तुहाडी माता कहिंदी पुत्र नाश्ता कर ला, कहिंदा मम्मी अज जी नहीं करता, कहिंदे कि नहीं बोलो, जे इनान पानी ना किया होवे बंदे ने तो की कहिंदा रोटी खाण नूं अज जी नहीं करता, जिहड़े बंदे अमृत वेले नहीं उठे उन्हां नूं बाणी विच्चों रस कि तरह आवे, फिर वह बोलते ने आ बाणी दे मैनूं समझ नहीं लगी, आ बाणी मैनूं चंगी नहीं लगी, आ बाणी दा मैनूं पता नहीं लगा, आखो वाहेगुरु गज के बोलो, जिहड़े रहत च पक्के रहे उन्हां बड़ा आनंदमई आनंदमई भोजन खाधा, इहदे विच्चों धर्म खंड का एहो धर्म ज्ञान खंड का, किते विस्माद चले गए जितों किते पवन पाणी बसंतर किते कान,
केते ब्रह्मे काढ़त घड़िए रूप रंग के वे केतिया कर्म भूमि मेर केते केते तू अपदे केते इंद चंद सूर केते केते मंडल। जिन्हां ने अमृत वेला संभालिया हुण दूसरी गल भोजन उन्हां नूं स्वाद लगू जिहड़े रहत च पक्के आ जिन्हां दे पंज ककार पूरे ने अखो वाहिगुरू जिन्हां दे किते सक्रू ढिले तो नहीं बोलते नहीं उच्ची उच्ची बोलो ना जिन्हां दे पंज ककारी रहत पूरी जिन्हां ने कदी अपनी रहत नाल छेड़छाड़ नहीं की पंज ककार अपने शरीर तो परे नहीं किते उन्हां नूं भी स्वाद लगू जिन्हां चार कुरहतां नहीं कीतियां। फिर तुसीं कहिंदे हो ओह कहिंदा आ बाणी नहीं ओह कहिंदा ओह बाणी नहीं जिहड़े ये कहिंदे आ बाणी नहीं उन्हां नूं पुछो एक रात किसी गुरसिख नाल कट्टो की क्या इस तरह बैठो एक रात किसे चौंकड़ा मार पैण तुम्हें किसे रात सौ के वेख फिर पता लगे सची मुची चीज एक एक दिन चौंकड़ा मार के किसी ना जपना भी चाहेगा ना पकड़ रहे हो तो जपया नहीं जाना स्वाद च भरोसापन हो बेरसी होगी। इत्थे एक बहुत सारा वड्डा रागी आ अखो वाहिगुरू गज के बोलिया करो वो इंग्लैंड कीर्तन करन गया उत्थे अखंड कीर्तन जथे वाले गुरु के सिखां दी रैन सुभाई सी उन्होंने आख्या भी तुसीं इन्ना रब दे प्यार वाले हो इन्ना तुहाडे कीर्तन दा लोकी रस माणदे आओ एक घंटा हुण जथे विच तुसीं नाम जपाओ। नहीं जपाया गया नहीं क्यों अभ्यास नहीं सी रोज़ नहीं सी जपदा नाम भी वह जपा सकू जिहड़ा आप खुद अमृत वेले उठ के रब का नाम जपदा। स्वाद किस तरह आ जाए भोजन बड़ा स्वाद वाला सी अखो वाहिगुरू इस भोजन नूं फिर भगत भीखन तक लै गए भगत बेणी तक लै गए सारिआं दा भोजन इकट्ठा करके मेरे गरीब नवाज ने अमृत बाणी अपनी भी गरीब नवाज ने एक थाल परोस दिता थाल परोस के आख दिता आखियो थाल विच तीन वस्तु पईओ जदों ये खाएगा इहदे विच सत पियाई इहदे विच संतोख पियाई इहदे विच विचार पईओ पकड़ रहे हो की उच्ची बोलो सत संतोख तू की खाधा अज तक जी एक एक मिनट मैनू दस जिन्हां लोकां रात नूं मूली खाधी हुंदी आ सवेरे उहनां दे मूँह चों स्मैल काहदी आउंदी बोलो ना जी तेरे मूँह चों कदी सच दी खुशबू क्यों नहीं आई अखो वाहिगुरू पकड़ रहे हो जी तेरे मूँह दे विचों सत दी सच दी खुशबू क्यों नहीं आई क्योंकि तू भोजन खाधा ही नहीं मत्था टेकिया मत्था टेकिया आखो वाहिगुरू गज के बोलो ना। तेरी जिंदगी विच मैं नाल रह के वेख्या कोई बंदा कहिंदा मैनू कहिंदा परमजीत सिंह नूं परमजीत सिंह ना तो तेरे नाल रह के मैनू सच दिसिया भी तेरी जिंदगी च सच आ ना मैं तेरे नाल रह के गहरी अख नाल गहरा कैमरा ला के वेख्या ना तेरी जिंदगी च संतोख बोलोगे जरा की जिहड़ी चीज़ खाधी होवे उहदी सवेरे मूँह चों जे मैं भोजन खाधा उहदे डकार आउंदे कि नहीं बोलो ते तेरी जिंदगी च परमजीत सिंह मैनू इस तरह पता लगा भी ना तो तू सत खाधा है तो ना तू कदी संतोख खाधा है ते तीसरी चीज़ मैं तेरी जिंदगी च वेख्या है भी विचार है नहीं इस तरह बैठो की नहीं हैगा फिर बोलो हुण तिन्ने चीज़ां जे बाहर एक बंदा खलो जावे गुरमुख रूह होवे गुरमुख रूह नेमी नहीं प्रेमी नेमी नहीं प्रेमी होवे उत्थे तुहानूं तुहाडे नाल उतर जावे अखो वाहिगुरू नाल उतर के तुहानूं आखे वीर जी मैं तुहाडे नेत्र पढ़ने चाहुंदा की पढ़ने चाहुंदा ते मैं तुहाडे नेत्रां च वेखणा चाहुंदा भी सत है संतोख है ते जे विचार हैगी आ ते किसे बाणी दे शब्द दी मैनूं विचार सुना दे फिर पता लगूगा ना मैं विचार ही खाधी मत्था टेकिया ये भोजन अलभ है संतो बोलो जरा ढिले पै गए ढिले पै गए मेरिया बच्चिया भी टीनिया पै उची बोलो ये भोजन
ਅਲੱਭ ਮੀਨਜ ਅਲੱਭ ਬੋਲੋ ਜੀ ਲੱਭ ਜਿਹੜੀ ਚੀਜ਼ ਲੱਭ ਪੈਂਦੀ ਐਡਾ ਲਾਤਾ ਗੇ ਜਿਹੜੀ ਚੀਜ਼ ਨਹੀਂ ਲੱਭਦੀ ਜਾਓ ਸਰੀ 'ਚੋਂ ਲੱਭ ਕੇ ਲਿਆਓ ਸੱਚ ਲੱਭ ਲਿਆਓ ਕਿਤੇ ਸੰਤੋਖ ਲੱਭ ਲਿਆਓ ਇਹ ਜਿੰਨੇ ਲੋਕ ਪਾਉਂਦੇ ਫਿਰਦੇ ਨੇ ਨਾ ਆਖੋ ਵਾਹਿਗੁਰੂ ਜਿੰਨੇ ਕਾਰਾਂ ਦੇ ਵਿੱਚ ਇਸ ਤਰ੍ਹਾਂ ਘੁੰਮ ਰਿਹਾ ਇਹਨਾਂ ਨੂੰ ਕੀ ਨਹੀਂ ਸੰਤੋਖ ਨਹੀਂ ਭੱਜੇ ਹੀ ਫਿਰਦੇ ਪੜ੍ਹ ਥੱਕੇ ਬੋਲੋ ਉੱਚੀ ਬੋਲਿਆ ਕਰੋ ਪੜ੍ਹ ਥੱਕੇ ਸੰਤੋਖ ਨਾ ਆਇਓ ਪੜ੍ਹ ਪੜ੍ਹ ਕੇ ਵੀ ਥੱਕੇ ਕਿਉਂਕਿ ਪੜ੍ਹਿਆ ਤਾਂ ਹੈ ਖਾਧਾ ਨਹੀਂ ਪੜ੍ਹਿਆ ਹੈ ਇਹ ਭੋਜਨ ਜਿਹਨਾਂ ਨੇ ਖਾਧਾ ਸੱਤ ਸੰਤੋਖ ਵਿਚਾਰੋ ਜਦੋਂ ਤਿੰਨ ਬੁਰਕੀਆਂ ਤੋੜੇਗਾ ਸੱਤ ਦੀ ਧੀ ਧਿਆਨ ਦਿਓ ਸੱਤ ਦੀ ਸੰਤੋਖ ਦੀ ਅਤੇ ਵਿਚਾਰ ਦੀ ਇਹਦੇ ਵਿੱਚੋਂ ਜੋ ਨਿਕਲੂਗਾ ਵੇਖਿਆ ਤੁਸੀਂ ਦਹੀਂ ਖਾਂਦੇ ਹੋ ਤੁਸੀਂ ਪਨੀਰ ਖਾਂਦੇ ਹੋ ਤੁਸੀਂ ਸਾਗ ਖਾਂਦੇ ਹੋ ਤਿੰਨ ਚੀਜ਼ਾਂ ਦਾ ਜੋ ਭੋਜਨ ਰੋਟੀ ਨਾਲ ਖਾਂਦੇ ਹੋ ਅਤੇ ਉਹਦੇ ਵਿੱਚੋਂ ਇੱਕ ਚੀਜ਼ ਪ੍ਰੋਡਕਟ ਹੁੰਦੀ ਕੀ ਖੂਨ ਖੂਨ ਬਣਦਾ ਨਾ ਭੋਜਨ 'ਚੋਂ ਇਹ ਸੱਤ ਅਤੇ ਸੰਤੋਖ ਅਤੇ ਵਿਚਾਰ ਜਦੋਂ ਜੀਵ ਆਤਮਾ ਖਾਂਦੀ ਇਹਦੇ ਵਿੱਚੋਂ ਨਿਕਲਦਾ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਬੋਲੋ ਜਰਾ ਉੱਚੀ ਬੋਲੋ ਸਤ ਸੰਤੋਖ ਵਿਚਾਰ ਦੀ ਬੁਰਕੀ ਵਿੱਚੋਂ ਕੀ ਨਿਕਲਦਾ ਹੈ ਅੰਮ੍ਰਿਤ ਨਾਮ ਵਾਹਿਗੁਰੂ ਵਾਹਿਗੁਰੂ ਵਾਹਿ ਆਹ ਬੋਲੋ ਇਹ ਉਹਦੇ 'ਚੋਂ ਨਿਕਲਿਆ ਜੇ ਸਤ ਸੰਤੋਖ ਵਿਚਾਰ 'ਚੋਂ ਭੋਜਨ ਆਖੋ ਸਤਨਾਮ ਸ੍ਰੀ ਵਾਹਿਗੁਰੂ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਅੱਗੇ ਕੀ ਹੈ ਜਿਸ ਕਾ ਸਭਸ ਆਧਾਰੋ ਜੇ ਉਹ ਭੋਜਨ ਅੰਦਰੋਂ ਨਿਕਲਿਆ ਜਿਹਦਾ ਸਾਰਿਆਂ ਨੂੰ ਆਸਰਾ ਹੈ ਸਾਚ ਨਾਮ ਆਧਾਰ ਮੇਰਾ ਜਿਨ੍ਹਾਂ ਨੇ ਸੱਚੇ ਨਾਮ ਦਾ ਭੋਜਨ ਕੀਤਾ ਮੇਰੀ ਉਹ ਧੀਓ ਬੱਚਿਓ ਗੁਰਸਿੱਖੋ ਵੇਖਿਆ ਜੇ ਦੁਨੀਆ ਭਰ ਦੇ ਭੋਜਨ ਲੋਕ ਖਾ ਲੈਂਦੇ ਅੱਖਾਂ ਭੁੱਖੀਆਂ ਨੇ ਪਰਾਇਆ ਰੂਪ ਦੇਖਣ ਲਈ ਕੰਨ ਭੁੱਖੇ ਨੇ ਨਿੰਦਾ ਚੁਗਲੀ ਸੁਣਨ ਨੂੰ ਹੈਗੇ ਕਿ ਨਹੀਂ ਬੋਲੋ ਜੀਭਾ ਭੁੱਖੀ ਆ ਨਿੰਦਾ ਅਤੇ ਚੁਗਲੀ ਦੇ ਬਚਨ ਕਰਨ ਲਈ ਭੁੱਖੀ ਆ ਕਿ ਨਹੀਂ ਬੋਲੋ ਨਾ ਗੁਰੂ ਕੇ ਸਿੱਖੋ ਅਤੇ ਮੇਰਾ ਸਾਹਿਬ ਕਹਿੰਦਾ ਜਿਹਨੇ ਇਹ ਖਾਧਾ ਭੋਜਨ ਜਿਸ ਕਾ ਸਬਸ ਜੇ ਕੋ ਖਾਵੇ ਤਿਸ ਕਾ ਹੋਏ ਇਹ ਵਸਤ ਛੱਡਣ ਵਾਲੀ ਨਹੀਂ ਭੋਜਨ ਪਰਮੇਸ਼ੁਰ ਦੇ ਨਾਮ ਦਾ ਛਕੋ ਇਹ ਥਾਲ ਵਿੱਚ ਪਰੋਸਿਆ ਹੈ ਜੈਸੇ ਭੁੱਖੇ ਪ੍ਰੀਤ ਅਨਾਜ ਤ੍ਰਿਖਾਵੰਤ ਜਲ ਸੇਤੀ ਕਾਜ ਜਿਤਨਾ ਪਿਆਸੇ ਨੂੰ ਪਾਣੀ ਅਤੇ ਭੁੱਖੇ ਨੂੰ ਅਨਾਜ ਦੀ ਜ਼ਰੂਰਤ ਆ ਇਸ ਤਰ੍ਹਾਂ ਜਿੰਦ ਨੂੰ ਨਾਮ ਦੀ ਜ਼ਰੂਰਤ ਆ ਉੱਚੀ ਬੋਲ ਦਿਓ ਮੈਂ ਅੱਜ ਦਾ ਸਲੋਕ ਵਿਚਾਰਨਾ ਇਸ ਤਰ੍ਹਾਂ ਹੀ ਭੁੱਖੇ ਨੂੰ ਨਾਮ ਦੀ ਜੀਵ ਆਤਮਾ ਨੂੰ ਭੁੱਖ ਹੈ ਕਾਹਦੀ ਇੱਕ ਦਿਨ ਰੋਟੀ ਨਾ ਖਾਓ ਤਾਂ ਕੀ ਹੁੰਦਾ ਹੈ ਮਰਨ ਵਾਲੇ ਹੋ ਜਾਂਦੇ ਹੋ ਕਿ ਨਹੀਂ ਬੇਹੋਸ਼ ਹੋ ਜਾਂਦੇ ਕਿ ਨਹੀਂ ਆ ਸਾਰੀ ਦੁਨੀਆ ਜਿਹੜੀ ਨਾਮ ਦਾ ਭੋਜਨ ਨਹੀਂ ਖਾਂਦੀ ਬੇਹੋਸ਼ੀ ਤੁਰੀ ਫਿਰਦੀ ਪਾਗਲ ਹੋ ਕੇ ਤੁਰੀ ਫਿਰਦੀ ਸੜਕਾਂ ਦੇ ਉੱਤੇ ਆਖੋ ਵਾਹਿਗੁਰੂ ਅੱਜ ਵਾਲਾ ਬਚਨ ਮੇਰੇ ਸਤਿਗੁਰੂ ਗਰੀਬ ਨਵਾਜ ਦਾ ਸਲੋਕ ਦੋ ਲਾਈਨਾਂ ਦਾ ਵਿਚਾਰ ਲਈਏ ਸਮਾਂ ਹੋ ਗਿਆ ਆਖੋ ਵਾਹਿਗੁਰੂ ਗੱਜ ਕੇ ਬੋਲੋ ਰਾਤੀ ਪੜ੍ਹਿਆ ਸੀ ਪਾਰ ਬ੍ਰਹਮ ਜਿਨ ਸੱਚ ਕਰ ਜਾਤਾ ਨਾਨਕ ਸੋ ਜਨ ਸੱਚ ਸਮਾਤਾ ਅੱਜ ਸਲੋਕ ਆਰੰਭ ਹੋਇਆ ਰੂਪ ਨਾ ਰੇਖ ਨਾ ਰੰਗ ਕਿਸ਼ ਬੋਲੋ ਜਿਹਨਾਂ ਨੂੰ ਆਉਂਦਾ ਪਰਮੇਸ਼ੁਰ ਦੇ ਪਰਮੇਸ਼ੁਰ ਵਿੱਚ ਤਿੰਨ ਚੀਜ਼ਾਂ ਨਹੀਂ ਨਾ ਉਹਦਾ ਕੋਈ ਰੰਗ ਹੈ ਅਤੇ ਨਾ ਉਹਦਾ ਕਿਸ਼ ਰੇਖ ਹੈ ਰੇਖਾਵਾਂ ਤੋਂ ਨਹੀਂ ਲੱਭ ਸਕਦੇ ਤੁਸੀਂ ਉਹਨੂੰ ਇੱਕ ਬੰਦੇ ਨੂੰ ਤੁਸੀਂ ਆ ਏਅਰਪੋਰਟ 'ਤੇ ਕੀ ਦਿੰਦੇ ਹੋ ਫਿੰਗਰ ਪ੍ਰਿੰਟ ਦਿੰਦੇ ਹੋ ਨਾ ਕਿਉਂ ਦਿੰਦੇ ਭਲਾ ਵੀ ਜੇ ਇਸ ਬੰਦੇ ਦੀ ਜ਼ਰੂਰਤ ਪਏ ਤਾਂ ਅਸੀਂ ਕਦੀ ਵੀ ਇਹਨੂੰ ਫਿੰਗਰ ਪ੍ਰਿੰਟਾਂ ਤੋਂ ਇਹਨੂੰ ਕਿੱਥੋਂ ਫੜੋਗੇ ਲੱਭਣ ਵਾਲੇ ਤਾਂ ਬਥੇਰੇ ਵਿਚਾਰੇ ਧੱਕੇ ਖਾਂਦੇ ਹੀ ਫਿਰਦੇ ਆਖੋ ਵਾਹਿਗੁਰੂ ਇਹਨੂੰ ਮਾਲਕ ਨੂੰ ਕਿੱਥੋਂ ਲੱਭੋਗੇ ਨਾਮ ਠਾਮ ਨਾ ਜਾਤ ਜਾ ਕਰ ਰੂਪ ਰੰਗ ਨਾ ਰੇਖ ਉਹਨੂੰ ਕਿੱਥੋਂ ਲੱਭੋਗੇ ਜਿਹਦਾ ਕੋਈ ਥਾਂ ਹੀ ਨਹੀਂ ਆਖੋ ਵਾਹਿਗੁਰੂ
ਗੱਜ ਕੇ ਬੋਲੋ ਜਿਹਦਾ ਕੋਈ। ਤੁਸੀਂ ਕਈ ਵਾਰ ਵੇਖਿਆ ਤੁਹਾਨੂੰ ਲੋਕ ਬਹੁਤ ਸਾਰੇ ਨੇ, ਸਿੱਧਾ ਲੱਕ ਰੱਖੋ, ਦੋ ਚਾਰ ਮਿੰਟ ਬਾਕੀ ਨੇ। ਵੈਸੇ ਮੈਂ ਹੱਥ ਜੋੜਨੇ ਆ ਜਪ ਜੀ ਨੂੰ ਵੀ ਜਦੋਂ ਕਥਾ ਸੁਣ ਕੇ ਤੁਸੀਂ ਸਾਰੇ ਉੱਠਦੇ ਹੋ, ਆਉਣ ਵਾਲੇ ਜੱਥੇ ਦਾ ਚੜ੍ਹਦੀ ਕਲਾ ਨਹੀਂ ਰਹਿੰਦੀ ਉਹਨੂੰ ਉਤਸ਼ਾਹ ਦੇਣ ਨੂੰ। ਆਸਤੇ ਆਸਤੇ ਜੇ ਜਾਣਾ ਵੀ ਆ ਕੋਈ ਕੰਮ ਤਾਂ ਦੋ ਚਾਰ ਮਿੰਟ ਬਹਿ ਕੇ ਜਾਇਆ ਕਰੋ, ਇਸ ਤਰ੍ਹਾਂ ਨਾ ਕਰਿਆ ਕਰੋ ਇੱਕਦਮ ਸਾਰੇ ਉੱਠ ਕੇ ਭੱਜ ਗਏ, ਫਿਰ ਤਾਂ ਤੁਸੀਂ ਫਿਰ ਇਹਦੇ ਨਾਲ ਜੁੜੇ ਹੋ। ਗੱਲ ਤਾਂ ਫਿਰ ਉੱਥੇ ਹੀ ਰਹੀ ਵੀ ਆਹ ਸਰੀਰ ਨਹੀਂ ਤਾਂ ਉਹ ਫੜ ਲਿਆ, ਉਹ ਨਹੀਂ ਤਾਂ ਉਹ ਫੜ ਲਿਆ। ਆਖੋ ਵਾਹਿਗੁਰੂ, ਗੱਜ ਕੇ ਬੋਲੋ ਨਾ। ਮਾਲਕ ਨੂੰ ਤੁਸੀਂ ਸਰੂਪ ਤੋਂ ਨਹੀਂ ਫੜ ਸਕਦੇ, ਨਾ ਉਹਦਾ ਕੋਈ ਰੂਪ ਹੈ, ਨਾ ਰੇਖ ਹੈ, ਨਾ ਰੰਗ ਹੈ। ਅਤੇ ਕਹਿ ਦਿੱਤਾ ਮੇਰੀ ਸਰਕਾਰ ਨੇ ਤ੍ਰੈ ਗੁਣ ਤੇ ਪ੍ਰਭ, ਹੁਣ ਉਹਨੂੰ ਵੇਖਿਆ ਨਹੀਂ ਜਾਂਦਾ, ਵੇਖਿਆ ਨਹੀਂ ਜਾਂਦਾ ਉਹਨੂੰ। ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਮੈਂ ਵੇਖ ਲਿਆ, ਅਤੇ ਤੁਹਾਨੂੰ ਬਹੁਤ ਸਾਰੇ ਲੋਕ ਮਿਲਣਗੇ ਜਿਹੜੇ ਸਾਡੇ ਮਹਾਂਪੁਰਸ਼ ਉਹ ਪਹੁੰਚੇ ਮਹਾਂਪੁਰਸ਼ ਨੇ। ਪਕੜ ਰਹੇ ਹੋ ਮੈਂ ਕੀ ਕਿਹਾ, ਕੀ ਕਹਿੰਦੇ ਕੀ ਨੇ? ਅਤੇ ਤੁਸੀਂ ਕਦੀ ਕੁਐਸਚਨ ਨਾ ਕਰ ਸਕੇ ਵੀ ਕਿੱਥੇ ਪਹੁੰਚੇ, ਅੱਗੋਂ ਤੁਸੀਂ ਕਦੀ ਪੁੱਛਿਆ ਹੀ ਨਹੀਂ, ਨਹੀਂ ਪਤਾ ਲੱਗਾ ਜੀ। ਉਹਨੂੰ ਅਗੰਮ ਅਤੇ ਅਗੋਚਰ ਲਿਖਿਆ ਹੈ ਬਾਣੀ 'ਚ। ਕੀ ਜੀ? ਅਗੋਚਰ ਦਾ ਮਤਲਬ ਜਿੱਥੇ ਪਹੁੰਚ ਹੁੰਦੀ ਹੀ ਨਹੀਂ। ਕਮਾਲ ਦੀ ਗੱਲ, ਅਸੀਂ ਢੋ ਰਹੇ ਹਾਂ ਫਲਾਣੇ ਮਹਾਂਪੁਰਸ਼ ਬੜੇ, ਬੋਲੋ ਜੀ ਜ਼ਰਾ, ਪਹੁੰਚੇ ਹੋਏ ਨੇ ਅਤੇ ਅਸੀਂ ਢੋ ਰਹੇ ਹਾਂ। ਫਿਰ ਜਦੋਂ ਸਾਨੂੰ ਕਿਸੇ ਨੇ ਢਿੱਲੇ ਜਿਹੇ ਮੂੰਹ ਨਾਲ ਇਤਰਾਂ ਕਰਕੇ ਆਖਿਆ ਨਾ, ਉਹ ਵੇਖੋ ਜੀ ਫਲਾਣੇ ਤਾਂ ਮਹਾਂਪੁਰਸ਼ ਨਾਲ ਬਹੁਤ ਪਹੁੰਚੇ ਹੋਏ ਨੇ, ਇਤਰਾਂ ਹੱਥ ਜਿਹੇ ਮਲ ਕੇ, ਉਹ ਸਾਡੇ ਅੰਦਰ ਗੱਲ ਵੜ ਗਈ। ਸਾਨੂੰ ਇਹ ਨਹੀਂ ਸੀ ਪਤਾ ਉਹ ਵਾਹਿਗੁਰੂ ਅਗੋਚਰ ਆ, ਉੱਥੇ ਕੋਈ ਪਹੁੰਚ ਨਹੀਂ ਸਕਦਾ। ਆਖੋ ਵਾਹਿਗੁਰੂ, ਕੋਈ ਉਹਦਾ ਐਡਰੈਸ ਨਹੀਂ। ਦੇਸ ਔਰ ਨਾ ਭੇਸ ਜਾ ਕਰ, ਰੂਪ ਕੁਛ ਨਹੀਂ। ਕਿਹੜੇ ਦੇਸ਼ 'ਚ ਪਹੁੰਚੋਗੇ? ਉਹਨੂੰ ਕਿੱਥੇ ਜਾ ਕੇ ਬੈਠੋਗੇ, ਕਿੱਥੇ ਲੱਭੋਗੇ? ਮੇਰੇ ਸਾਹਿਬ ਕਹਿੰਦੇ ਫਿਰ ਉਹਨੂੰ ਕੀ ਕੀਤਾ ਜਾ ਸਕਦਾ ਹੈ? ਤਿੰਨ ਪੌੜੀਆਂ 'ਚ ਗਰੀਬ ਨਿਵਾਜ ਨੇ ਆਨੰਦ ਸਾਹਿਬ ਵਿੱਚ ਕਿਹਾ ਹੈ ਇਹੋ ਹੀ ਸ਼ਬਦ, ਆਖੋ ਵਾਹਿਗੁਰੂ। ਇੱਕ ਜਪਜੀ ਸਾਹਿਬ ਦੀ ਪੌੜੀ 'ਚ ਕਿਹਾ ਹੈ ਗੁਰਾ ਦਿਖਾਈ ਨਹੀਂ। ਅੱਛਾ ਠੀਕ ਆ, ਗੁਰਾ ਬੁਝਾਈ ਆਖਿਆ ਕਿ ਦਿਖਾਈ? ਨਹੀਂ ਤਾਂ ਰੱਬ ਜੇ ਵੇਖਣ ਵਾਲੀ ਚੀਜ਼ ਹੁੰਦੀ ਤਾਂ ਇੱਥੇ ਲਿਖਿਆ ਹੋਣਾ ਸੀ ਗੁਰਾ, ਹੇ ਗੁਰੂ ਸਾਹਿਬ ਜੀ ਮੈਨੂੰ ਇੱਕ ਵਾਹਿਗੁਰੂ ਜਿਹੜਾ ਉਹਨੂੰ ਦਿਖਾ ਦੇ। ਇੱਥੇ ਬੁਝਾਈ ਸ਼ਬਦ ਲਿਖਿਆ, ਗੁਰੂ ਸਾਹਿਬ ਮੈਨੂੰ ਉਹ ਗੱਲ ਬੁਝਾ ਦੇ। ਆਖੋ ਵਾਹਿਗੁਰੂ, ਮੈਨੂੰ ਉਹ ਸ਼ਬਦ ਬੁਝਾ ਦੇ ਜਿਹੜਾ ਸਭਨਾ ਜੀਆਂ ਕਾ ਸੋ ਮੈਂ। ਹੁਣ ਤਸਵੀਰ ਤਾਂ ਅੱਖਾਂ ਤੋਂ ਪਰੇ ਹੋ ਜਾਂਦੀ, ਸ਼ਬਦ ਨਹੀਂ ਵਿਸਰਦਾ, ਧਿਆਨ ਦੇਣਾ ਜ਼ਰਾ ਸ਼ਬਦ। ਫਿਰ ਉਹ ਸ਼ਬਦ ਮੈਨੂੰ ਬੁਝਾ ਦੇ ਜਿਹੜਾ ਸਾਰਿਆਂ ਜੀਆਂ ਦਾ ਦਾਤਾ ਹੈ। ਆਨੰਦ ਸਾਹਿਬ ਦੇ ਵਿੱਚ ਰੋਜ਼ ਪੜ੍ਹਦੇ ਹੋ ਗੁਰਪ੍ਰਸਾਦੀ ਬੁੱਝਿਆ, ਬੋਲੋ ਜ਼ਰਾ। ਤਾਂ ਚਲਤ ਹੋਆ ਬੁੱਝਿਆ ਲਿਖਿਆ ਕਿ ਵੇਖਿਆ? ਆਖੋ ਵਾਹਿਗੁਰੂ ਬੁੱਝ, ਇਹ ਮੈਨੂੰ ਪਤਾ ਹੈ ਵੀ ਪਕੜ 'ਚ ਘੱਟ ਆਉਣੀ ਆ। ਕੋਈ ਗੁਰਮੁਖ ਰੂਹ ਬੈਠੀ ਹੋਊਗੀ ਤੁਹਾਡੇ ਵਿੱਚੋਂ ਪਕੜਨ ਵਾਲੀ, ਦੇਖਣਾ ਅਤੇ ਬੁੱਝਣਾ। ਆਖੋ ਵਾਹਿਗੁਰੂ, ਗੱਜ ਕੇ ਬੋਲੋ। ਕੁਐਸਚਨ ਨੂੰ ਤੁਸੀਂ ਦਿਮਾਗ ਨਾਲ ਦੇਖਦੇ ਹੋ ਕਿ ਬੁੱਝਦੇ ਹੋ? ਅਤੇ ਇਹ ਵੀ ਮੇਰੇ ਸਤਿਗੁਰੂ ਗਰੀਬ ਨਿਵਾਜ ਪਾਤਸ਼ਾਹ ਨੇ ਜੋ ਸਵਾਲ ਸਾਡੇ ਅੱਗੇ ਖੜਾ ਕੀਤਾ ਹੈ, ਉਹਨੂੰ ਬੁੱਝ ਲਾ। ਉਹ ਇੱਕ ਸ਼ਬਦ ਹੈ, ਕੀ ਆ? ਨਾ ਤਾਤੈ ਨਾ ਮਾਤੈ ਨਾ ਜਾਤੈ ਨਾ ਪਾਤੈ ਨਾ ਪੁੱਤਰੇ ਨਾ ਪੁੱਤਰੇ ਨਾ ਛਤਰੇ ਨਾ ਮਿੱਤਰੇ। ਲਿਖਿਆ ਜੀ, ਨਾ ਉਹਦਾ ਕੋਈ ਪੋਤਰਾ ਹੈ। ਜੇ ਬੰਦਾ ਹੁੰਦਾ, ਕੋਈ ਸਰੀਰ ਹੁੰਦਾ, ਉਹਦਾ ਪੁੱਤ ਵੀ ਹੋਣਾ ਸੀ ਅਤੇ ਉਹਦੇ ਪੋਤਰੇ ਵੀ ਹੋਣੇ ਸੀ, ਅਤੇ ਉਹਦਾ ਪਿਓ ਵੀ ਹੋਣਾ ਸੀ ਅਤੇ ਉਹਦੀ ਮਾਂ ਵੀ ਹੋਣੀ ਸੀ। ਉਹ ਕੌਣ ਆ ਜਿਹੜਾ ਸਾਰਿਆਂ ਦਾ ਮਾਂ ਪਿਓ ਤਾਂ ਹੈ ਮਗਰ ਉਹਦਾ ਮਾਂ ਪਿਓ ਕੋਈ ਨਹੀਂ? ਸਾਰੇ ਹੀ ਕਾਇਨਾਤ ਦਾ ਮਾਲਕ ਹੈ, ਸਾਰਿਆਂ ਨੂੰ ਤਾਂ ਰਜਾਉਣ ਵਾਲਾ ਹੈ ਮਗਰ ਉਹਨੂੰ ਕੋਈ ਰਜਾਉਣ ਵਾਲਾ ਨਹੀਂ। ਉਸ ਪਰਮ ਸ਼ਕਤੀ ਦਾ ਨਾਮ ਹੈ ਸ਼ਬਦ। ਕੀ ਜੀ? ਫਿਰ ਅੱਗੇ ਸ਼ਬਦ ਆਉਣਗੇ ਕੱਲ੍ਹ ਵਾਲੇ ਬਚਨ ਵਿੱਚ, ਅਵਿਨਾਸੀ ਪ੍ਰਭ ਮਨ ਮੈਂ ਰਾਗ, ਕੱਲ੍ਹ ਆਉਣਗੇ। ਤਿਸੇ ਬੁਝਾਏ ਨਾਨਕਾ ਜਿਸ ਹੋਵੇ, ਜਿਹਦੇ 'ਤੇ ਪ੍ਰਸੰਨ ਨਹੀਂ। ਥੋੜ੍ਹਾ ਜਿਹਾ ਕੱਢੋ, ਇੱਕ ਮਿੰਟ ਦਿਓ। ਪ੍ਰਸੰਨ ਨਹੀਂ, ਸੁਪ੍ਰਸੰਨ। ਇੱਕ ਹੁੰਦਾ ਹਿੱਟ, ਫਲਾਣਾ ਬੜਾ ਹਿੱਟ ਹੋ ਗਿਆ, ਅਤੇ ਇੱਕ ਇੱਥੇ ਸੁਪਰ ਦਾ ਮਤਲਬ ਪੂਰੇ ਦਾ ਪੂਰਾ ਹੀ ਪ੍ਰਸੰਨ। ਜੇ ਤੇ ਹੋ ਜਾਏ ਉਹਨੂੰ ਇਸ ਗੱਲ ਦੀ ਸੋਝੀ ਬਖਸ਼ਦਾ ਹੈ ਰੱਬ, ਤਿਸੇ
ਬੁਝਾਏ ਨਾਨਕਾ ਜਿਸ ਹੋਵੇ ਪੂਰਾ ਦਾ ਪੂਰਾ ਪ੍ਰਸੰਨ ਜੇ ਅਤੇ ਵਾਹਿਗੁਰੂ ਦਿਆਲ ਹੋ ਜੇ ਉਹਨੂੰ ਇਹ ਗੱਲ ਬੁਝਾਉਂਦਾ ਵੀ ਅਸਲੀ ਜੁੜਨਾ ਕਿਹਦੇ ਨਾਲ ਸੀ ਅਸਲੀ ਵਾਹਿਗੁਰੂ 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 ਵਾਹਿ ਇੱਥੇ ਜੋੜਨਾ ਸੀ ਸੁਰਤ ਨੂੰ ਇੱਥੇ ਜੋੜਨਾ ਸੀ ਵਾਹਿਗੁਰੂ ਵਾਹਿਗੁਰੂ ਵਾਹਿ ਆਖੋ ਸਤਨਾਮ ਸ੍ਰੀ ਵਾਹਿਗੁਰੂ ਸਮਾਂ ਹੋ ਗਿਆ ਭੁੱਲਾ ਨਾ ਚਿਤਾਰਿਓ 27 ਤਰੀਕ ਨੂੰ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਹੈ ਦਸ਼ਮੇਸ਼ ਦਰਬਾਰ ਗੁਰਦੁਆਰੇ ਸਵੇਰੇ 7 ਵਜੇ ਜੇ ਤੁਹਾਡੇ ਵਿੱਚੋਂ ਕਿਸੇ ਨੂੰ ਜਿਨ ਕੋ ਲੱਗੀ ਪਿਆਸ ਬੋਲੋ ਜੇ ਕਿਸੇ ਨੂੰ ਪਿਆਸ ਲੱਗ ਗਈ ਤਾਂ ਅੰਮ੍ਰਿਤ ਅੰਮ੍ਰਿਤ ਖਾਣ ਵਾਲੀ ਵੀ ਚੀਜ਼ ਹੈ ਅਤੇ ਅੰਮ੍ਰਿਤ ਪੀਣ ਵਾਲੀ ਵੀ ਚੀਜ਼ ਹੈ ਮੇਰਾ ਸਤਿਗੁਰੂ ਗਰੀਬ ਨਵਾਜ ਤੁਹਾਡਾ ਸਾਰਿਆਂ ਦਾ ਭਲਾ ਕਰੇ ਅੰਮ੍ਰਿਤ ਛਕੋ ਗੁਰੂ ਵਾਲੇ ਬਣੋ ਭੁੱਲਾ ਨਾ ਚਿਤਾਰਨੀਆਂ ਅਸੀਸ ਬਖਸ਼ੋ ਰੋਜ਼ ਆਓ ਹੋਰਨਾਂ ਨੂੰ ਪ੍ਰੇਰ ਕੇ ਲਿਆਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸੋ ਨਿਹਾਲ ਸਤਿ ਸ਼੍ਰੀ ਅਕਾਲ